ਤੁਸੀਂ ਦੇਖ ਰਹੇ ਹੋ ਯੂਜ਼ਫੁਲ ਟਿਪਸ ਤੇ ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਲੈ ਕੇ ਆਏ ਹਾਂ ਕਿ ਜਿਨ੍ਹਾਂ ਬੱਚਿਆਂ ਨੇ ਪੁੱਡਾ ਕਲਰਕ ਦਾ ਪੇਪਰ ਦਿੱਤਾ ਸੀ ਉਹਨਾਂ ਦੇ ਲਈ ਇਹ ਬਹੁਤ ਹੀ ਵੱਡੀ ਖੁਸ਼ਖਬਰੀ ਦੀ ਗੱਲ ਆ ਕਿ ਜਿਹੜਾ ਪੁੱਡਾ ਉਹਨਾਂ ਨੇ ਟਾਈਪਿੰਗ ਕਲਰਕ ਦੇ ਟਾਈਪਿੰਗ ਟੈਸਟ ਦੀ ਡੇਟ ਵਗੈਰਾ ਉਹ ਜਿਹੜੀ ਅਨਾਉਂਸ ਕਰ ਦਿੱਤੀ ਆ। ਤੇ ਵੀਡੀਓ ਨੂੰ ਪੂਰਾ ਦੇਖਣਾ, ਅਸੀਂ ਐਂਡ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿੰਨੀ ਡੇਟ ਵਗੈਰਾ ਕੀਤੀ ਹੈ ਤੇ ਕਿੱਥੋਂ ਇਹ ਆਫੀਸ਼ੀਅਲ ਨੋਟਿਸ ਦੇ ਨਾਲ ਹੀ ਮੈਂ ਤੁਹਾਨੂੰ ਦੱਸ ਰਿਹਾ। ਤਾਂ ਪੂਰੀ ਵੀਡੀਓ ਨੂੰ ਪੂਰਾ ਦੇਖੋ ਤੇ ਪਲੀਜ਼ ਜੇ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤਾਂ ਸ਼ੁਰੂ ਕਰਦੇ ਹਾਂ। ਹੁਣੇ ਮੈਂ ਤੁਹਾਨੂੰ ਲੈ ਚੱਲਦੇ ਹਾਂ ਪੁੱਡਾ ਦੀ ਆਫੀਸ਼ੀਅਲ ਸਾਈਟ ਤੇ। ਇਸ ਤੇ ਤੁਸੀਂ ਦੇਖ ਸਕਦੇ ਹੋ ਕਿ ਰਿਕਰੂਟਮੈਂਟ ਸੈਕਸ਼ਨ ਦੇ ਵਿੱਚ ਦੇਖੋ ਜੀ, ਟਾਈਪਿੰਗ ਸਕਿੱਲ ਟੈਸਟ ਫॉर ਕਲਰਕ ਐਂਡ ਡਾਟਾ ਐਂਟਰੀ ਆਪਰੇਟਰ ਇਨ ਇੰਗਲਿਸ਼ ਪੰਜਾਬੀ ਸ਼ਡਿਊਲਡ ਔਨ 19/1/2019 ਯਾਨੀ ਕਿ ਸੈਟਰਡੇ ਨੂੰ ਹੋਏਗਾ ਇਹ ਚੰਡੀਗੜ੍ਹ ਦੇ ਵਿੱਚ। ਤੇ ਜਿਹੜਾ ਲਿਸਟ ਹੈ ਕੈਂਡੀਡੇਟਸ ਦੀ ਉਹ ਸ਼ਾਰਟਲੀ ਹੀ ਅਪਲੋਡ ਕਰ ਦੇਣਗੇ। ਜਿਵੇਂ ਕਿ ਇਹ ਮੈਂ ਤੁਹਾਨੂੰ ਕਿਸੇ ਵੈਸੇ ਸਾਈਟ ਤੇ ਨਹੀਂ ਆਫੀਸ਼ੀਅਲ ਸਾਈਟ ਤੋਂ ਲੈ ਕੇ ਜਾ ਰਹੇ ਹਾਂ। ਉਸ 'ਤੇ ਇਹ ਨੋਟਿਸ ਦਿੱਤਾ ਗਿਆ। ਥੋੜ੍ਹੀ ਦੇਰ ਹੋ ਸਕਦਾ ਕਿ ਕੱਲ੍ਹ ਨੂੰ ਇਸ ਦੀ ਜਿਹੜੀ ਆਫੀਸ਼ੀਅਲ ਨੋਟਿਸ ਆ ਵੀ ਜਿਸ ਦੇ ਵਿੱਚ ਆਪਾਂ ਨੂੰ ਸਭ ਪਤਾ ਲੱਗ ਜਾਏ ਕਿਹੜੇ ਕੈਂਡੀਡੇਟ ਸਿਲੈਕਟ ਹੈ ਤੇ ਕਿੰਨੀ ਕੱਟ ਆਫ ਗਈ ਹੈ, ਸਭ ਪਤਾ ਲੱਗ ਜਾਣਾ ਇਸ ਦੇ ਵਿੱਚ। ਤਾਂ ਪਲੀਜ਼ ਤੁਸੀਂ ਇਸ ਨੂੰ ਚੈੱਕ ਕਰ ਸਕਦੇ ਹੋ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।